ਹਰ ਸਾਲ ਦੁਨੀਆ ਵਿੱਚ 10 ਮਿਲੀਅਨ ਤੋਂ ਜ਼ਿਆਦਾ ਲੋਕ ਕੈਂਸਰ ਕਾਰਨ ਮਰ ਰਹੇ ਹਨ। ਇਸ ਲਈ ਨਹੀਂ ਕਿ ਕੈਂਸਰ ਦਾ ਇਲਾਜ ਨਹੀਂ ਹੈ, ਸਿਰਫ ਇਸ ਕਾਰਨ ਕਿ ਲੋਕਾਂ ਨੂੰ ਸਮੇਂ ਸਿਰ ਕੈਂਸਰ ਦੀ ਬਿਮਾਰੀ ਹੋ ਜਾਣ ਦਾ ਪਤਾ ਨਹੀਂ ਲੱਗ ਪਾਉਂਦਾ। ਜਦੋਂ ਪਤਾ ਲੱਗਦਾ ਹੈ ਉਦੋਂ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ, ਕਿਉਂਕਿ ਕੈਂਸਰ ਦੇ ਕੋਈ ਲੱਛਣ ਨਹੀਂ ਹੁੰਦੇ ਅਤੇ ਇਸ ਬਿਮਾਰੀ ਦੇ ਟੈਸਟ ਵੀ ਮਹਿੰਗੇ ਹਨ। ਕੈਂਸਰ ਦੇ ਟੈਸਟ ਆਮ ਲੋਕਾਂ ਦੀ ਪਹੁੰਚ ਤੋਂ ਦੂਰ ਹਨ, ਪਰ ਕੀ ਕੈਂਸਰ ਨੂੰ ਸਾਡੇ ਸਰੀਰ ਵਿੱਚ ਫੈਲਣ ਤੋਂ ਪਹਿਲਾਂ ਹੀ ਫੜਨ ਦਾ ਕੋਈ ਸੌਖਾ ਤਰੀਕਾ ਹੋ ਸਕਦਾ ਹੈ, ਜਿਵੇਂ ਕਿ ਇੱਕ ਸਿੰਪਲ ਫੂਕ ਮਾਰ ਕੇ ਕੈਂਸਰ ਦਾ ਪਤਾ ਲਗਾਇਆ ਜਾ ਸਕੇ? ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਇੱਕ ਸਾਇੰਟਿਸਟ ਨਾਲ ਜੋ ਸਿਰਫ ਕਿਸੇ ਦੇ ਸਾਹਾਂ ਦੀ ਸਮੈਲ ਤੋਂ ਕੈਂਸਰ ਦਾ ਪਤਾ ਲਗਾ ਸਕਦਾ ਹੈ। ਇਹ ਹਨ ਪ੍ਰੋਫੈਸਰ ਹੁਸੈਨ। ਇਹਨਾਂ ਨੇ ਇੱਕ ਉਪਕਰਨ ਤਿਆਰ ਕੀਤਾ ਹੈ ਜੋ ਕਿਸੇ ਦੀਆਂ ਸਿਰਫ ਸਾਹਾਂ ਦੀ ਵਰਤੋਂ ਨਾਲ ਹੀ ਕੈਂਸਰ ਦਾ ਪਤਾ ਲਗਾ ਸਕਦਾ ਹੈ। ਪ੍ਰੋਫੈਸਰ ਹੁਸੈਨ ਫਲਸਤੀਨ ਦੇ ਸਾਇੰਟਿਸਟ ਹਨ। ਜਦੋਂ ਪ੍ਰੋਫੈਸਰ ਹੁਸੈਨ PhD ਕਰ ਰਹੇ ਸਨ ਤਾਂ ਇਹਨਾਂ ਦੇ ਦੋਸਤ ਨੂੰ ਕੈਂਸਰ ਹੋ ਗਿਆ। ਕੈਂਸਰ ਦੇ ਇਲਾਜ ਦੌਰਾਨ ਦੋਸਤ ਦੀਆਂ ਤਕਲੀਫਾਂ ਨੂੰ ਦੇਖ ਕੇ ਬਹੁਤ ਪ੍ਰਭਾਵਿਤ ਹੋਏ। ਉਦੋਂ ਤੋਂ ਹੀ ਇਹਨਾਂ ਨੇ ਆਪਣਾ ਜੀਵਨ ਕੈਂਸਰ ਦੇ ਇਲਾਜ ਅਤੇ ਕੈਂਸਰ ਦੇ ਰੋਕਥਾਮ ਲਈ ਸਮਰਪਿਤ ਕਰਨ ਦਾ ਫੈਸਲਾ ਕੀਤਾ। ਅੱਜ ਦੇ ਟਾਈਮ ਕੈਂਸਰ ਤੁਹਾਡੇ ਸਰੀਰ ਵਿੱਚ ਹੋ ਸਕਦਾ ਅਤੇ ਤੁਹਾਨੂੰ ਇਸ ਦਾ ਪਤਾ ਵੀ ਨਹੀਂ ਚੱਲ ਸਕਦਾ, ਕਿਉਂਕਿ ਇਸ ਦਾ ਕੋਈ ਲੱਛਣ ਨਹੀਂ ਹੁੰਦਾ। ਇਸ ਲਈ ਪ੍ਰੋਫੈਸਰ ਹੁਸੈਨ ਨੇ ਸੋਚਿਆ ਕਿ ਕਿਸੇ ਨੂੰ ਕੈਂਸਰ ਹੋ ਜਾਣ ਤੋਂ ਬਾਅਦ ਉਸ ਦਾ ਇਲਾਜ ਕਰਨ ਦੀ ਬਜਾਏ ਕਿਉਂ ਨਾ ਕੈਂਸਰ ਫੈਲ ਜਾਣ ਤੋਂ ਪਹਿਲਾਂ ਹੀ ਉਸ ਨੂੰ ਰੋਕ ਲਿਆ ਜਾਵੇ। ਇਹਨਾਂ ਨੇ ਉਸ ਵਿਧੀ ਦਾ ਅਧਿਐਨ ਕੀਤਾ ਜਿਸ ਵਿੱਚ ਪੁਰਾਣੇ ਸਮੇਂ ਵਿੱਚ ਆਪਣੇ ਨੱਕ ਦੀ ਵਰਤੋਂ ਕਰਕੇ ਸਾਹਾਂ ਵਿੱਚੋਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਪਤਾ ਲਗਾ ਸਕਦੇ ਸਨ। ਇਹਨਾਂ ਨੇ ਅਧਿਐਨ ਵਿੱਚ ਪਾਇਆ ਕਿ ਕਿਸੇ ਵਿਅਕਤੀ ਦੇ ਸਰੀਰ ਵਿੱਚ ਬਿਮਾਰੀ ਦੇ ਹੋ ਜਾਣ ਨਾਲ ਵਿਅਕਤੀ ਦੇ ਸਾਹਾਂ ਦੀ ਸਮੈਲ ਬਦਲ ਜਾਂਦੀ ਹੈ। ਜਿਵੇਂ ਕਿ ਕੁੱਤੇ ਕਿਸੇ ਵਿਅਕਤੀ ਦੇ ਮੂਤਰ ਤੇ ਸਾਹਾਂ ਦੇ ਨਮੂਨੇ ਨੂੰ ਸੁੰਘ ਕੇ ਬਿਮਾਰੀ ਦਾ ਪਤਾ ਲਗਾ ਸਕਦੇ ਹਨ। ਇਸ ਲਈ ਪ੍ਰੋਫੈਸਰ ਹੁਸੈਨ ਨੇ ਇੱਕ ਇੱਦਾਂ ਦਾ ਉਪਕਰਨ ਬਣਾਇਆ ਜੋ ਕੁੱਤੇ ਵਾਂਗ ਹੀ ਕੰਮ ਕਰਦਾ ਹੈ। ਇਹਨਾਂ ਨੇ ਬਣਾਇਆ ਨੋਜ਼ ਡਿਵਾਈਸ। ਦੱਸਦੇ ਹਾਂ ਇਹ ਕਿਵੇਂ ਕੰਮ ਕਰਦਾ ਹੈ। ਜਦੋਂ ਕਿਸੇ ਵਿਅਕਤੀ ਦੇ ਸਰੀਰ ਵਿੱਚ ਕਿਸੇ ਵੀ ਤਰ੍ਹਾਂ ਦੇ ਕੈਂਸਰ ਦੀਆਂ ਕੋਸ਼ਿਕਾਵਾਂ ਬਣਨੀਆਂ ਸ਼ੁਰੂ ਹੁੰਦੀਆਂ ਹਨ ਤਾਂ ਇਹ ਕੋਸ਼ਿਕਾਵਾਂ ਛੋਟੇ-ਛੋਟੇ ਅਣੂ ਛੱਡਦੀਆਂ ਹਨ ਜੋ ਵਿਅਕਤੀ ਦੇ ਸਰੀਰ ਵਿੱਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ ਹਨ। ਇਹ ਅਣੂ ਫੇਫੜਿਆਂ ਤੱਕ ਪਹੁੰਚ ਜਾਂਦੇ ਹਨ, ਜਿੱਥੇ ਇਹ ਵਿਅਕਤੀ ਦੇ ਫੇਫੜਿਆਂ ਦੁਆਰਾ ਛੱਡੀ ਗਈ ਹਵਾ ਦੇ ਨਾਲ ਮਿਲ ਜਾਂਦੇ ਹਨ। ਇਸ ਲਈ ਉਹ ਵਿਅਕਤੀ ਜਿਸ ਦੇ ਅੰਦਰ ਕੈਂਸਰ ਦੀਆਂ ਕੋਸ਼ਿਕਾਵਾਂ ਬਣ ਰਹੀਆਂ ਹੋਣਗੀਆਂ, ਜਦੋਂ ਉਹ ਸਾਹ ਲਵੇਗਾ ਤਾਂ ਉਸ ਦੇ ਸਾਹਾਂ ਵਿੱਚ ਇਹ ਛੋਟੇ-ਛੋਟੇ ਅਣੂ ਵੀ ਹੋਣਗੇ। ਇਸ ਤਰ੍ਹਾਂ ਜਦੋਂ ਨੋਜ਼ ਡਿਵਾਈਸ ਵਿੱਚ ਸਾਹ ਛੱਡਿਆ ਜਾਵੇਗਾ ਤਾਂ ਇਹ ਡਿਵਾਈਸ ਨੈਨੋ ਟੈਕਨੋਲੋਜੀ ਦੀ ਵਰਤੋਂ ਕਰਕੇ ਇਸ ਦਾ ਅਧਿਐਨ ਕਰੇਗਾ ਤੇ ਫਿਰ AI ਦੀ ਸਹਾਇਤਾ ਨਾਲ ਇਸ ਵਿੱਚ ਮੌਜੂਦ ਛੋਟੇ ਕੈਂਸਰ ਦੇ ਅਣੂਆਂ ਦੀ ਤਲਾਸ਼ ਕਰੇਗਾ। ਕੈਂਸਰ ਹੋਣ ਦੀ ਸੂਰਤ ਵਿੱਚ ਇਹ ਚੇਤਾਵਨੀ ਦਾ ਸੰਕੇਤ ਦੇਵੇਗਾ। ਇਸ ਤਰ੍ਹਾਂ ਇਹ ਮਸ਼ੀਨ ਸਾਹਾਂ ਦੇ ਆਧਾਰ ਤੇ ਕੈਂਸਰ ਬਾਰੇ ਦੱਸ ਦੇਵੇਗਾ ਤੇ ਤੁਹਾਨੂੰ ਬਚਾ ਲਵੇਗਾ। ਜਦੋਂ ਪ੍ਰੋਫੈਸਰ ਹੁਸੈਨ ਸਾਹਾਂ ਦੇ ਵਿਸ਼ਲੇਸ਼ਣ ਤੇ ਸੋਧ ਕਰ ਰਹੇ ਸਨ ਤਾਂ ਇਹਨਾਂ ਨੇ ਤੰਦਰੁਸਤ ਤੇ ਰੋਗੀ ਲੋਕਾਂ ਦੇ ਸਾਹਾਂ ਦੇ ਸੈਂਪਲ ਇਕੱਠੇ ਕੀਤੇ। ਤਾਂ ਤੰਦਰੁਸਤ ਲੋਕਾਂ ਵਿੱਚੋਂ ਇੱਕ ਵਿਅਕਤੀ ਨੇ ਖੁਦ ਨੂੰ ਬਿਲਕੁਲ ਸਿਹਤਮੰਦ ਹੋਣ ਬਾਰੇ ਦੱਸਿਆ, ਕਿਉਂਕਿ ਕੁਝ ਸਮੇਂ ਪਹਿਲਾਂ ਹੀ ਉਸ ਵਿਅਕਤੀ ਨੇ ਆਪਣੇ ਸਰੀਰ ਦੇ ਸਾਰੇ ਟੈਸਟ ਕਰਵਾਏ ਸਨ ਜਿਸ ਵਿੱਚ ਉਸ ਨੂੰ ਤੰਦਰੁਸਤ ਹੋਣ ਬਾਰੇ ਦੱਸਿਆ ਗਿਆ ਸੀ। ਪਰ ਜਦੋਂ ਇਸ ਡਿਵਾਈਸ ਦੁਆਰਾ ਉਸ ਵਿਅਕਤੀ ਦੇ ਸਾਹਾਂ ਦਾ ਵਿਸ਼ਲੇਸ਼ਣ ਕੀਤਾ ਗਿਆ ਤਾਂ ਸਾਹਾਂ ਵਿੱਚ ਕੈਂਸਰ ਦੇ ਲੱਛਣ ਮਿਲੇ। ਕੁਝ ਮਹੀਨਿਆਂ ਬਾਅਦ ਪਤਾ ਲੱਗਾ ਕਿ ਉਸ ਵਿਅਕਤੀ ਦੇ ਫੇਫੜਿਆਂ ਵਿੱਚ ਇੱਕ ਟਿਊਮਰ ਹੈ। ਦੁਨੀਆ ਵਿੱਚ ਲੱਖਾਂ ਕਰੋੜਾਂ ਲੋਕ ਕੈਂਸਰ ਦਾ ਟੈਸਟ ਨਹੀਂ ਕਰਵਾ ਪਾਉਂਦੇ ਕਿਉਂਕਿ ਇਹ ਟੈਸਟ ਮਹਿੰਗੇ ਹੁੰਦੇ ਹਨ, ਪਰ ਹੁਣ ਇਸ ਡਿਵਾਈਸ ਦੇ ਨਾਲ ਲੋਕ ਆਪਣੇ ਘਰ ਵਿੱਚ ਹੀ ਕੈਂਸਰ ਦਾ ਟੈਸਟ ਕਰ ਸਕਿਆ ਕਰਨਗੇ, ਭਾਵੇਂ ਉਹ ਕਿਸੇ ਵੀ ਦੇਸ਼ ਵਿੱਚ ਹੋਣ ਜਾਂ ਕਿਸੇ ਵੀ ਪਿਛੜੇ ਇਲਾਕੇ ਵਿੱਚ ਹੋਣ। ਇਹ ਇੱਕ ਮਹਾਨ ਖੋਜ ਹੋਵੇਗੀ ਪ੍ਰੋਫੈਸਰ ਹੁਸੈਨ ਦੀ। ਇਹ ਡਿਵਾਈਸ ਬਹੁਤ ਸਸਤਾ ਤੇ ਕਿਫਾਇਤੀ ਹੈ ਤਾਂ ਕਿ ਹਰ ਵਿਅਕਤੀ ਇਸ ਦੀ ਵਰਤੋਂ ਕਰ ਸਕੇ, ਭਾਵੇਂ ਉਹ ਅਮੀਰ ਹੋਵੇ ਭਾਵੇਂ ਉਹ ਗਰੀਬ। ਇਹ ਉਪਕਰਨ ਅਜੇ ਇੱਕ ਪ੍ਰੋਟੋਟਾਈਪ ਹੈ ਅਤੇ ਇਸ ਦਾ ਉਤਪਾਦਨ ਕੀਤਾ ਜਾ ਰਿਹਾ ਹੈ। 3 ਸਾਲਾਂ ਦੇ ਵਿੱਚ ਇਹ ਉਪਕਰਨ ਹਰ ਕਿਸੇ ਦੀ ਪਹੁੰਚ ਵਿੱਚ ਹੋਵੇਗਾ। ਪ੍ਰੋਫੈਸਰ ਹੁਸੈਨ ਤੋਂ ਸਾਨੂੰ ਇਹ ਵਿਸ਼ਵਾਸ ਹੈ ਕਿ ਆਖਿਰਕਾਰ ਕੈਂਸਰ ਨੂੰ ਹਰਾ ਪਾਉਣਾ ਸੰਭਵ ਹੋ ਸਕਦਾ ਹੈ। ਇਹ ਹਨ ਡਾਕਟਰ ਸੈਂਡੁਕ ਰੂਇਟ। ਇਹ ਆਪਣੀ ਜ਼ਿੰਦਗੀ ਵਿੱਚ 1 ਲੱਖ ਸਰਜਰੀਆਂ ਕਰ ਚੁੱਕੇ ਹਨ। ਡਾਕਟਰ ਰੂਇਟ ਨੇਪਾਲ ਤੋਂ ਇੱਕ ਆਏ ਸਰਜਨ ਹਨ ਅਤੇ ਦੁਨੀਆ ਦੀਆਂ ਬਹੁਤ ਸਮੱਸਿਆਵਾਂ ਵਿੱਚੋਂ ਇੱਕ ਸਮੱਸਿਆ ਠੀਕ ਕਰ ਰਹੇ ਹਨ ਅਤੇ ਉਹ ਸਮੱਸਿਆ ਹੈ ਸਾਡੀਆਂ ਅੱਖਾਂ ਦੀ ਸਮੱਸਿਆ। ਤੁਸੀਂ ਨਹੀਂ ਜਾਣਦੇ, ਪਰ ਇਹ ਸੱਚ ਹੈ ਕਿ ਦੁਨੀਆ ਵਿੱਚ 90% ਲੋਕਾਂ ਨੂੰ ਮੋਤੀਆਬਿੰਦ ਹੋ ਜਾਂਦਾ ਹੈ, ਜੋ ਕਿ ਅੱਖਾਂ ਦਾ ਰੋਗ ਹੈ। ਜਦੋਂ ਸਾਡੀ ਉਮਰ 65 ਸਾਲ ਹੁੰਦੀ ਹੈ ਤਾਂ ਸਾਨੂੰ ਧੁੰਦਲਾ ਦਿਖਣਾ ਸ਼ੁਰੂ ਹੋ ਜਾਂਦਾ ਹੈ ਅਤੇ ਸਮੇਂ ਦੇ ਨਾਲ ਇਹ ਧੁੰਦਲਾ ਹਨੇਰੇ ਵਿੱਚ ਬਦਲ ਜਾਂਦਾ ਹੈ ਅਤੇ ਅਸੀਂ ਅੰਨੇ ਹੋ ਜਾਂਦੇ ਹਾਂ। ਇਸ ਤੋਂ ਬਾਅਦ ਅਸੀਂ ਕੋਈ ਕੰਮ ਨਹੀਂ ਕਰ ਸਕਦੇ, ਕਿਤੇ ਆ ਜਾ ਨਹੀਂ ਸਕਦੇ, ਕੁਝ ਖਾ ਪੀ ਨਹੀਂ ਸਕਦੇ। ਇਸ ਸਮੇਂ ਤੇ ਹੀ ਡਾਕਟਰ ਰੂਇਟ ਇੱਦਾਂ ਦੇ ਲੋਕਾਂ ਵਿੱਚ ਮੋਤੀਆਬਿੰਦ ਦਾ ਇਲਾਜ ਕਰਨ ਦੇ ਮਿਸ਼ਨ ਉੱਪਰ ਜਾਂਦੇ ਹਨ ਜੋ ਆਮ ਤੌਰ ਤੇ ਇਸ ਦਾ ਖਰਚ ਨਹੀਂ ਕਰ ਸਕਦੇ। ਮੋਤੀਆਬਿੰਦ ਦੇ ਇਲਾਜ ਵਿੱਚ $200 ਖਰਚ ਆਉਂਦਾ ਹੈ, ਪਰ ਡਾਕਟਰ ਰੂਇਟ ਇਸ ਰੋਗ ਦਾ ਇਲਾਜ ਸਿਰਫ $3 ਵਿੱਚ ਕਰਦੇ ਹਨ। ਇਹ ਪ੍ਰਾਈਜ਼ ਵਿੱਚ ਇਹ ਦੁਨੀਆ ਵਿੱਚ ਲਗਭਗ ਫ੍ਰੀ ਇਲਾਜ ਕਰਨ ਦੇ ਵਾਂਗ ਹੀ ਹੈ। ਇਹਨਾਂ ਦਾ ਮੰਨਣਾ ਹੈ ਕਿ ਜੇਕਰ ਇਹ ਇਸ ਤਰ੍ਹਾਂ ਦੇ ਇਲਾਜ ਨੇਪਾਲ ਵਿੱਚ ਕਰ ਸਕਦੇ ਹਨ
ਤਾਂ ਦੁਨੀਆ ਵਿੱਚ ਕਿਤੇ ਵੀ ਦੂਰ ਦਰਾਜ ਦੇ ਪਿੰਡਾਂ ਵਿੱਚ ਵੀ ਕਰ ਸਕਦੇ ਹਨ। ਇਹ ਇੱਕ ਹਾਲ ਕਿਰਾਏ ਤੇ ਲੈਂਦੇ ਹਨ ਤੇ ਉਸ ਹਾਲ ਨੂੰ ਹਸਪਤਾਲ ਵਿੱਚ ਬਦਲ ਦਿੰਦੇ ਹਨ। ਸੈਂਕੜੇ ਤੇ ਹਜ਼ਾਰਾਂ ਲੋਕ ਇਲਾਜ ਕਰਨ ਲਈ ਆਉਂਦੇ ਹਨ। ਇਹ ਲੋਕ ਗਰੀਬ ਹਨ ਤੇ ਕੁਝ ਅੰਨੇ ਵੀ ਹੋ ਚੁੱਕੇ ਹਨ, ਜਿਨ੍ਹਾਂ ਨੂੰ ਪਹਿਲਾਂ ਕੋਈ ਡਾਕਟਰ ਨਹੀਂ ਮਿਲਿਆ ਹੁੰਦਾ। ਇਹ 5 ਮਿੰਟ ਵਿੱਚ ਉਹਨਾਂ ਦੀਆਂ ਅੱਖਾਂ ਦਾ ਇਲਾਜ ਕਰਦੇ ਹਨ ਅਤੇ ਉਹਨਾਂ ਨੂੰ ਦੇਖਣਾ ਸ਼ੁਰੂ ਹੋ ਜਾਂਦਾ ਹੈ। ਡਾਕਟਰ ਰੋਜ਼ ਆਖਦੇ ਹਨ ਕਿ ਜਦੋਂ ਲੋਕਾਂ ਦੀ ਰੋਸ਼ਨੀ ਵਾਪਸ ਆਉਂਦੀ ਹੈ ਤਾਂ ਉਹਨਾਂ ਨੂੰ ਦੇਖ ਕੇ ਮੈਨੂੰ ਖੁਸ਼ੀ ਹੁੰਦੀ ਹੈ। ਜਦੋਂ ਤੁਸੀਂ ਕੁਰਸੀ ਤੇ ਬੈਠਦੇ ਹੋ ਤਾਂ ਤੁਹਾਨੂੰ ਅਹਿਸਾਸ ਹੁੰਦਾ ਕਿ ਉਹ ਇਨਸਾਨ ਦੀਆਂ ਅੱਖਾਂ ਹੀ ਨਹੀਂ ਬਲਕਿ ਉਸ ਦੀ ਪੂਰੀ ਜ਼ਿੰਦਗੀ ਠੀਕ ਕਰ ਰਹੇ ਹੋ। ਇਹਨਾਂ ਨੇ ਸਾਬਤ ਕੀਤਾ ਹੈ ਕਿ ਕਿਸੇ ਅੰਨੇ ਵਿਅਕਤੀ ਦਾ ਇਲਾਜ ਕਰਨ ਵਿੱਚ ਸਿਰਫ 5 ਮਿੰਟ ਲੱਗਦੇ ਹਨ ਤੇ ਨਾਲ ਲੱਗਦੇ ਹਨ ਸਿਰਫ $3। ਇਹ ਨੇਪਾਲ ਤੋਂ ਇਲਾਵਾ ਚਾਈਨਾ, ਇੰਡੀਆ ਅਤੇ ਉੱਤਰ ਕੋਰੀਆ ਵਿੱਚ ਲੋਕਾਂ ਦਾ ਇਲਾਜ ਕਰ ਚੁੱਕੇ ਹਨ। ਅੱਜ ਤੱਕ ਇਹਨਾਂ ਨੇ 1 ਲੱਖ ਲੋਕਾਂ ਦਾ ਸਫਲ ਇਲਾਜ ਕੀਤਾ ਹੈ। ਜਦੋਂ ਲੋਕਾਂ ਦੀ ਅੱਖਾਂ ਦੀ ਰੋਸ਼ਨੀ ਵਾਪਸ ਆਉਂਦੀ ਹੈ ਤਾਂ ਲੋਕ ਸਭ ਤੋਂ ਪਹਿਲਾਂ ਉਹਨਾਂ ਨੂੰ ਦੇਖਦੇ ਹਨ। ਇਸ ਲਈ ਹੀ ਲੋਕ ਉਹਨਾਂ ਨੂੰ ਦਾ ਗੋਡ ਆਫ ਦਾ ਸਾਈਟ ਨਾਮ ਦੇ ਨਾਲ ਜਾਣਦੇ ਹਨ। ਇੰਡੀਆ ਦੇ ਪਿਛੜੇ ਇਲਾਕੇ ਵਿੱਚ ਇੱਕ ਵਿਅਕਤੀ ਹੈ ਜਿਸ ਨੇ ਖੁਦ ਦੀ ਬਣਾਈ ਐਂਬੂਲੈਂਸ ਨਾਲ ਅਸੰਭਵ ਕੰਮ ਹੀ ਕਰ ਵਿਖਾਇਆ। ਇਹ ਕਿਸੇ ਬਿਮਾਰ ਵਿਅਕਤੀ ਦੀ ਇੱਕ ਕਾਲ ਤੇ ਆਪਣੀ ਐਂਬੂਲੈਂਸ ਲੈ ਕੇ ਪਹੁੰਚ ਜਾਂਦੇ ਹਨ, ਚਾਹੇ ਦਿਨ ਹੋਵੇ ਜਾਂ ਰਾਤ। ਇਹ ਹਨ ਕਰੀਮੁਲ ਐਂਬੂਲੈਂਸ ਦਾ। ਕੁਝ ਸਾਲ ਪਹਿਲਾਂ ਕਰੀਮੁਲ ਦੀ ਮਾਂ ਬਹੁਤ ਬਿਮਾਰ ਹੋ ਗਈ ਸੀ ਕਿ ਉਸ ਨੂੰ ਹਸਪਤਾਲ ਲੈ ਕੇ ਜਾਣ ਦੀ ਜ਼ਰੂਰਤ ਸੀ, ਪਰ ਹਸਪਤਾਲ ਇਸ ਦੇ ਪਿੰਡ ਤੋਂ ਬਹੁਤ ਦੂਰ ਸੀ। ਇਸ ਲਈ ਇਸ ਨੇ ਘਰ ਘਰ ਜਾ ਕੇ ਮਦਦ ਮੰਗੀ, ਪਰ ਕਿਸੇ ਨੇ ਮਦਦ ਨਾ ਕੀਤੀ। ਅਗਲੇ ਦਿਨ ਇਸ ਦੀ ਮਾਂ ਦੀ ਮੌਤ ਹੋ ਗਈ। ਉਸ ਦਿਨ ਤੋਂ ਕਰੀਮੁਲ ਨੇ ਕਸਮ ਖਾਧੀ ਕਿ ਉਹ ਆਪਣੇ ਪਿੰਡ ਦੇ ਕਿਸੇ ਵਿਅਕਤੀ ਨੂੰ ਇਲਾਜ ਤੋਂ ਬਿਨਾਂ ਮਰਨ ਨਹੀਂ ਦੇਵੇਗਾ। ਕੁਝ ਮਹੀਨਿਆਂ ਬਾਅਦ ਕਰੀਮੁਲ ਦੇ ਦੋਸਤ ਨੂੰ ਸੱਪ ਨੇ ਕੱਟ ਲਿਆ। ਇਸ ਲਈ ਬਿਨਾਂ ਟਾਈਮ ਬਰਬਾਦ ਕੀਤਿਆਂ ਦੋਸਤ ਨੂੰ ਬਾਈਕ ਤੇ ਬਿਠਾਇਆ ਤੇ 50 ਕਿਲੋਮੀਟਰ ਦੂਰ ਹਸਪਤਾਲ ਪਹੁੰਚਾਇਆ। ਉਸ ਦਿਨ ਤੋਂ ਇਹਨਾਂ ਨੂੰ ਪਤਾ ਲੱਗਾ ਕਿ ਬਾਈਕ ਨਾਲ ਲੋਕਾਂ ਦੀ ਜ਼ਿੰਦਗੀ ਬਚਾਈ ਜਾ ਸਕਦੀ ਹੈ। ਇਸ ਲਈ ਇਸ ਨੇ ਆਪਣੀ ਬਾਈਕ ਨੂੰ ਐਂਬੂਲੈਂਸ ਵਿੱਚ ਬਦਲਣ ਦਾ ਫੈਸਲਾ ਕੀਤਾ। ਫਿਰ ਇਸ ਨੇ ਆਪਣੀ ਬਾਈਕ ਤੇ ਬਿਮਾਰ ਲੋਕਾਂ ਨੂੰ ਮੁਫਤ ਵਿੱਚ ਹਸਪਤਾਲ ਲੈ ਜਾਣਾ ਸ਼ੁਰੂ ਕੀਤਾ, ਉਹ ਵੀ ਉੱਬੜ ਖਾਬੜ ਅਤੇ ਕੱਚੇ ਪੱਕੇ ਰਸਤਿਆਂ ਦੇ ਵਿੱਚੋਂ ਦੀ, ਜਿੱਥੇ ਐਂਬੂਲੈਂਸ ਵੀ ਨਹੀਂ ਪਹੁੰਚ ਸਕਦੀ ਸੀ। ਇਸ ਨੇ ਵੱਧ ਤੋਂ ਵੱਧ ਲੋਕਾਂ ਦੀ ਜਾਨ ਬਚਾਈ। ਜੋ ਲੋਕ ਸ਼ੁਰੂ ਵਿੱਚ ਇਸ ਦਾ ਮਜ਼ਾਕ ਉਡਾਉਂਦੇ ਸੀ, ਹੁਣ ਉਹੀ ਲੋਕ ਮਦਦ ਲਈ ਇਸ ਨੂੰ ਬੁਲਾਉਂਦੇ ਤੇ ਕਰੀਮੁਲ ਉਹਨਾਂ ਦੀ ਮਦਦ ਕਰਦਾ। ਇਸ ਤਰ੍ਹਾਂ ਇਹ ਇੱਥੋਂ ਦਾ ਹੀਰੋ ਬਣ ਗਿਆ। ਇਸ ਨੇ ਫਸਟ ਏਡ ਦੀ ਟ੍ਰੇਨਿੰਗ ਲਈ ਹੈਲਥ ਕੈਂਪ ਵੀ ਲਗਵਾਏ ਤੇ ਆਪਣੀ ਬਾਈਕ ਵਿੱਚ ਵਾਟਰਪ੍ਰੂਫ ਸਟਰਕਚਰ ਵੀ ਲਗਵਾਇਆ ਤਾਂ ਜੋ ਮਰੀਜ਼ ਨੂੰ ਆਰਾਮ ਨਾਲ ਲੈ ਜਾ ਸਕੇ। ਹੁਣ ਇਹਨਾਂ ਜ਼ਿੰਦਗੀ ਵਿੱਚ ਇੱਕ ਹੀ ਮਕਸਦ ਬਣਾਇਆ ਹੈ, ਬਸ ਲੋਕਾਂ ਦੀ ਸੇਵਾ ਕਰਨਾ। ਇਸ ਤੋਂ ਬਾਅਦ ਇਹ ਖਬਰਾਂ ਵਿੱਚ ਆ ਗਿਆ ਤੇ ਦੁਨੀਆ ਭਰ ਤੋਂ ਲੋਕਾਂ ਨੇ ਇਸ ਨੂੰ ਦਾਨ ਦੇਣਾ ਸ਼ੁਰੂ ਕੀਤਾ। ਇਹ ਸਭ ਤੋਂ ਵਧੀਆ ਗੱਲ ਹੈ ਕਿ ਦਾਨ ਦੇ ਪੈਸਿਆਂ ਵਿੱਚੋਂ ਪੈਸੇ ਬਚਾ ਕੇ ਇਸ ਨੇ ਇੱਕ ਬਿਲਡਿੰਗ ਬਣਾਈ ਜਿਸ ਵਿੱਚ ਇਹ ਇੱਕ ਹਸਪਤਾਲ ਬਣਾ ਰਿਹਾ ਹੈ, ਉਹ ਵੀ ਲੋਕਾਂ ਦੀ ਫ੍ਰੀ ਵਿੱਚ ਸੇਵਾ ਕਰਨ ਵਾਸਤੇ। ਕਰੀਮੁਲ ਇੱਕ ਆਮ ਆਦਮੀ ਸੀ ਜੋ ਇਲਾਜ ਦੇ ਬਾਰੇ ਕੁਝ ਨਹੀਂ ਜਾਣਦਾ ਸੀ। ਹੁਣ ਇਸ ਕੋਲ ਇੱਕ ਆਪਣਾ ਹਸਪਤਾਲ ਹੈ ਜੋ ਕਿ ਇਸ ਨੇ ਬਹੁਤ ਹੀ ਪਛੜੇ ਇਲਾਕੇ ਵਿੱਚ ਬਣਾਇਆ ਹੋਇਆ ਹੈ। ਕਰੀਮੁਲ ਨੇ ਕੋਵਿਡ ਦੇ ਟਾਈਮ ਰੋਗੀਆਂ ਨੂੰ ਹਸਪਤਾਲ ਪਹੁੰਚਾਇਆ ਅਤੇ ਮਰਿਆਂ ਨੂੰ ਕਬਰਸਤਾਨ ਤੱਕ ਵੀ ਪਹੁੰਚਾਇਆ ਬਿਨਾਂ ਕਿਸੇ ਹੋਰ ਦੀ ਮਦਦ ਦੇ। ਕਰੀਮੁਲ ਬਾਈਕ ਐਂਬੂਲੈਂਸ ਤੇ ਜ਼ਿੰਦਗੀਆਂ ਬਚਾ ਰਿਹਾ ਅਤੇ ਫ੍ਰੀ ਵਿੱਚ ਲੋਕਾਂ ਲਈ ਹਸਪਤਾਲ ਬਣਾ ਰਿਹਾ ਹੈ। ਇਸ ਤਰ੍ਹਾਂ ਦੇ ਲੋਕਾਂ ਦੀ ਹਿਊਮੈਨਿਟੀ ਹੀ ਦੁਨੀਆ ਨੂੰ ਬਚਾਏ ਹੋਏ ਹੈ। ਇਹ ਹੀ ਮਨੁੱਖਤਾ ਦੀ ਸੁੰਦਰਤਾ ਹੈ। ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਕਲਿੱਕ ਕਰਨਾ ਤਾਂ ਕਿ ਸਾਡੀਆਂ ਹੋਰ ਵੀਡੀਓ ਵੀ ਤੁਹਾਡੇ ਤੱਕ ਪਹੁੰਚ ਜਾਣ। ਦੋਸਤੋ, ਵੀਡੀਓ ਨੂੰ ਲਾਈਕ ਕਰਨਾ ਅਤੇ ਕਮੈਂਟ ਕਰਕੇ ਦੱਸਣਾ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਮਿਲਦੇ ਹਾਂ ਅਗਲੀ ਸ਼ਾਨਦਾਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ। ਥੈਂਕ ਯੂ।